ਪਹਿਲਾਂ ਵੀ ਅਸੀਂ ਦੋ ਕੈਂਪ ਲਗਵਾ ਚੁੱਕੇ ਹਾਂ ਅਤੇ ਆਹ ਪਿਛਲੇ 4 ਮਹੀਨੇ ਹੋ ਗਏ ਉਦੋਂ ਵੀ ਅਸੀਂ ਕੈਂਪ ਲਗਾ ਸੀ ਜਿਹਦੇ ਵਿੱਚ ਕਈ ਕਾਫੀ ਸਾਰੇ ਫਾਰਮ ਭਰੇ ਸੀ ਜਿਨ੍ਹਾਂ ਵਿੱਚੋਂ 15 ਪੈਨਸ਼ਨ ਆ ਗਈਆਂ ਉਹ ਅਸੀਂ ਉਹਨਾਂ ਨੂੰ ਫਾਰਮ ਬਣ ਚੁੱਕੇ ਹਾਂ ਉਹਨਾਂ ਦੇ ਐਲ ਪੀ ਨੰਬਰ ਦੇ ਚੁੱਕੇ ਹਾਂ ਅਤੇ ਉਮੀਦ ਆ ਬਾਕੀ ਵੀ ਜਿਹੜੀਆਂ ਥੋੜ੍ਹੇ ਦਿਨਾਂ ਦੇ ਵਿੱਚ ਆ ਜਾਣਗੀਆਂ। ਹਾਂਜੀ, ਸਾਡੇ ਸਰਪੰਚ ਸਾਹਿਬ ਨੂੰ ਗੁਰਦੁਆਰੇ ਭਰਾਏ ਸੀ ਫਾਰਮ। ਸਾਨੂੰ ਜੀ ਕਿਤੇ ਜਾਣਾ ਨਹੀਂ ਪਿਆ, ਨਾ ਮਾਨਸਾ, ਨਾ ਕਿਤੇ ਹੋਰ, ਨਾ ਕਿਸੇ ਲੰਬੜਦਾਰ ਕੋਈ, ਨਾ ਸਰਪੰਚ ਕੋਈ ਵੀ। ਸਰਪੰਚ ਨੇ ਸਾਨੂੰ ਉੱਥੇ ਸੱਦ ਕੇ ਗੁਰਦੁਆਰੇ ਗੁਰੂ ਘਰ 'ਚ ਉੱਥੇ ਵਲੰਘਣੇ, ਅਸੀਂ ਇਹਦਾ ਸਰਪੰਚ ਦਾ ਧੰਨਵਾਦ ਕਰਦੇ। ਹਾਂਜੀ, ਮਿਲੇ ਨੇ ਸਾਨੂੰ ਕਾਗਜ਼, ਸਾਰਿਆਂ ਨੂੰ ਮਿਲ ਗਏ ਜੀ। ਸਾਨੂੰ ਪਰਸਨਾਂ ਹੋਰ ਜਿਹੜੀਆਂ ਬੰਨਣੀਆਂ ਨੇ ਉਹ ਵੀ ਮਿਲਣਗੀਆਂ, ਜਿਹੜੀਆਂ ਰਹਿ ਗਈਆਂ ਅਤੇ ਸਾਨੂੰ ਗੁਰੂ ਘਰ ਦੇ ਵਿੱਚ ਸਾਡੀਆਂ ਪਰਸਨਾਂ ਬਣਾਈਆਂ ਸਰਪੰਚ ਨੇ, ਜਿਹੜੀਆਂ ਸਭ ਮੈਂਬਰ ਸਰਪੰਚਾਂ ਦੀ ਮਿਹਰਬਾਨੀ ਹੋ ਗਈ ਜੀ। ਔਰ ਸਾਡੇ ਸਮਝ ਸਾਰਿਆਂ ਨੂੰ ਪੈਨਸ਼ਨ ਮਿਲੂ। ਇਹਨਾਂ ਪਿਛਲੇ 2-3 ਮਹੀਨੇ ਪਹਿਲਾਂ ਅਸੀਂ ਕੈਂਪ ਲਾਇਆ ਸੀ ਜਿਹਦੇ ਵਿੱਚ 64 ਪੈਨਸ਼ਨਾਂ ਦੇ ਮਤਲਬ ਲਾਭਪਾਤਰੀਆਂ ਦੇ ਫਾਰਮ ਭੇਜੇ ਸੀ, ਅਤੇ ਜਿਹਦੇ ਕਿ ਅੱਜ 15 ਲਾਭਪਾਤਰੀਆਂ ਦੇ PLA ਨੰਬਰ ਆ ਗਏ, ਜਿਹਨਾਂ ਨੂੰ ਅੱਜ ਅਸੀਂ ਵੰਡੇ ਆ। ਅਤੇ ਅਸੀਂ ਚਾਹੁੰਦੇ ਹਾਂ ਵੀ ਜਿਵੇਂ ਪਿਛਲੇ ਸਰਕਾਰ ਕੈਂਪ ਲਾ ਕੇ ਪਿੰਡਾਂ ਦੇ ਵਿੱਚ ਲੋਕਾਂ ਨੂੰ ਮਤਲਬ ਬਜ਼ੁਰਗਾਂ ਨੂੰ ਧੱਕੇ ਖਾਣ ਤੋਂ ਬਚਾਇਆ ਜਾਂਦਾ, ਤਾਂ ਉਸੇ ਰੋਕੀ ਉਸੇ ਕੜੀ ਦੇ ਨਾਲ ਅਸੀਂ ਇਹਨਾਂ ਬਜ਼ੁਰਗਾਂ ਨੂੰ ਅੱਜ ਧੱਕੇ ਖਾਣ ਤੋਂ ਬਚਾਇਆ। ਅਤੇ ਇਸ ਨਾਲ ਅੱਜ ਲਾਭਪਾਤਰੀ ਕਾਰਡ ਜਿੰਨੇ ਲਾਭਪਾਤਰੀਆਂ ਨੂੰ 15 ਪੈਨਸ਼ਨਾਂ ਦੇ PLA ਨੰਬਰ ਵੰਡੇ ਆ, ਅਤੇ ਅਸੀਂ ਬੜੇ ਬਜ਼ੁਰਗ ਖੁਸ਼ ਹੋਏ ਨੇ ਅਤੇ ਇੱਥੋਂ ਮਤਲਬ ਵਧਾਈ ਦੇ ਕੇ ਗਏ ਨੇ। ਸਰਪੰਚ ਸਾਹਿਬ ਧੰਨਵਾਦ ਕਰਕੇ ਨੇ, ਪੂਰੀ ਪੰਚਾਇਤ ਦਾ ਧੰਨਵਾਦ ਕੀਤਾ ਉਹਨਾਂ ਨੇ। ਅਤੇ ਪਹਿਲਾਂ ਵੀ ਅਸੀਂ 2 ਕੈਂਪ ਲਗਵਾ ਚੁੱਕੇ ਹਾਂ ਅਤੇ ਆਹ ਪਿਛਲੇ 4 ਮਹੀਨੇ ਹੋ ਗਏ ਉਦੋਂ ਵੀ ਅਸੀਂ ਕੈਂਪ ਲਗਾ ਸੀ ਜਿਹਦੇ ਵਿੱਚ ਕਈ ਕਾਫੀ ਸਾਰੇ ਫਾਰਮ ਭਰੇ ਸੀ ਜਿਨ੍ਹਾਂ ਵਿੱਚੋਂ 15 ਪੈਨਸ਼ਨ ਆ ਗਈਆਂ ਉਹ ਅਸੀਂ ਉਹਨਾਂ ਨੂੰ ਫਾਰਮ ਬਣ ਚੁੱਕੇ ਹਾਂ, ਉਹਨਾਂ ਦੇ LP ਨੰਬਰ ਦੇ ਚੁੱਕੇ ਹਾਂ ਅਤੇ ਉਮੀਦ ਆ ਬਾਕੀ ਵੀ ਜਿਹੜੀਆਂ ਥੋੜ੍ਹੇ ਦਿਨਾਂ ਦੇ ਵਿੱਚ ਆ ਜਾਣਗੀਆਂ। ਹਾਂਜੀ, ਸਾਡੇ ਸਰਪੰਚ ਸਾਹਿਬ ਨੂੰ ਗੁਰਦੁਆਰੇ ਭਰਾਏ ਸੀ ਫਾਰਮ। ਸਾਨੂੰ ਜੀ ਕਿਤੇ ਜਾਣਾ ਨਹੀਂ ਪਿਆ, ਨਾ ਮਾਨਸਾ, ਨਾ ਕਿਤੇ ਹੋਰ, ਨਾ ਕਿਸੇ ਲੰਬੜਦਾਰ ਕੋਈ, ਨਾ ਸਰਪੰਚ ਕੋਈ ਵੀ। ਸਰਪੰਚ ਨੇ ਸਾਨੂੰ ਉੱਥੇ ਸੱਦ ਕੇ ਗੁਰਦੁਆਰੇ ਗੁਰੂ ਘਰ 'ਚ ਉੱਥੇ ਵਲੰਘਣੇ, ਅਸੀਂ ਇਹਦਾ ਸਰਪੰਚ ਦਾ ਧੰਨਵਾਦ ਕਰਦੇ। ਹਾਂਜੀ, ਮਿਲੇ ਨੇ ਸਾਨੂੰ ਕਾਗਜ਼, ਸਾਰਿਆਂ ਨੂੰ ਮਿਲ ਗਏ ਜੀ। ਸਾਨੂੰ ਪਰਸਨਾਂ ਹੋਰ ਜਿਹੜੀਆਂ ਬੰਨਣੀਆਂ ਨੇ ਉਹ ਵੀ ਮਿਲਣਗੀਆਂ, ਜਿਹੜੀਆਂ ਰਹਿ ਗਈਆਂ ਅਤੇ ਸਾਨੂੰ ਗੁਰੂ ਘਰ ਦੇ ਵਿੱਚ ਸਾਡੀਆਂ ਪਰਸਨਾਂ ਬਣਾਈਆਂ ਸਰਪੰਚ ਨੇ, ਜਿਹੜੀਆਂ ਸਭ ਮੈਂਬਰ ਸਰਪੰਚਾਂ ਦੀ ਮਿਹਰਬਾਨੀ ਹੋ ਗਈ ਜੀ। ਔਰ ਸਾਡੇ ਸਮਝ ਸਾਰਿਆਂ ਨੂੰ ਪੈਨਸ਼ਨ ਮਿਲੂ। ਇਹਨਾਂ ਪਿਛਲੇ 2-3 ਮਹੀਨੇ ਪਹਿਲਾਂ ਅਸੀਂ ਕੈਂਪ ਲਾਇਆ ਸੀ ਜਿਹਦੇ ਵਿੱਚ 64 ਪੈਨਸ਼ਨਾਂ ਦੇ ਮਤਲਬ ਲਾਭਪਾਤਰੀਆਂ ਦੇ ਫਾਰਮ ਭੇਜੇ ਸੀ, ਅਤੇ ਜਿਹਦੇ ਕਿ ਅੱਜ 15 ਲਾਭਪਾਤਰੀਆਂ ਦੇ PLA ਨੰਬਰ ਆ ਗਏ, ਜਿਹਨਾਂ ਨੂੰ ਅੱਜ ਅਸੀਂ ਵੰਡੇ ਆ। ਅਤੇ ਅਸੀਂ ਚਾਹੁੰਦੇ ਹਾਂ ਵੀ ਜਿਵੇਂ ਪਿਛਲੇ ਸਰਕਾਰ ਕੈਂਪ ਲਾ ਕੇ ਪਿੰਡਾਂ ਦੇ ਵਿੱਚ ਲੋਕਾਂ ਨੂੰ ਮਤਲਬ ਬਜ਼ੁਰਗਾਂ ਨੂੰ ਧੱਕੇ ਖਾਣ ਤੋਂ ਬਚਾਇਆ ਜਾਂਦਾ, ਤਾਂ ਉਸੇ ਰੋਕੀ ਉਸੇ ਕੜੀ ਦੇ ਨਾਲ ਅਸੀਂ ਇਹਨਾਂ ਬਜ਼ੁਰਗਾਂ ਨੂੰ ਅੱਜ ਧੱਕੇ ਖਾਣ ਤੋਂ ਬਚਾਇਆ। ਇਸ ਨਾਲ ਅੱਜ ਲਾਭਪਾਤਰੀ ਕਾਰਡ ਜਿੰਨੇ ਲਾਭਪਾਤਰੀਆਂ ਨੂੰ 15 ਪੈਨਸ਼ਨਾਂ ਦੇ PLA ਨੰਬਰ ਵੰਡੇ ਆ, ਅਤੇ ਅਸੀਂ ਬੜੇ ਬਜ਼ੁਰਗ ਖੁਸ਼ ਹੋਏ ਨੇ ਅਤੇ ਇੱਥੋਂ ਮਤਲਬ ਵਧਾਈ ਦੇ ਕੇ ਗਏ ਨੇ। ਸਰਪੰਚ ਸਾਹਿਬ ਧੰਨਵਾਦ ਕਰਕੇ ਨੇ, ਪੂਰੀ ਪੰਚਾਇਤ ਦਾ ਧੰਨਵਾਦ ਕੀਤਾ ਉਹਨਾਂ ਨੇ। ਅਤੇ